Return Outlook। सतनाम श्री वाहे गुरु जी। कमेंट सैक्शन दे विच वाहेगुरु टाइप करके फतेह कबूल करो जी। वाहेगुरु जी का खालसा, वाहेगुरु जी की फतेह। तुसी अपने सुझाव अते सवाल भी कमेंट कर सकते हो। तुहाडे सुझावां दे उत्ते काम करन दी अते तुहाडे सवालां दे छेती तो छेती जवाब देन दी पूरी कोशिश की जाएगी। हुण श्री गुरु ग्रंथ साहिब जी दे 124वें अंग की व्याख्या करते हैं जी। माज महला तीजा, इस गुफा में है अखट भंडारा, तिस विच वसै हर अलख अपारा। आपे गुप्त प्रगट है आपे, गुर शब्दी आप वंझावणिया। असी सारे इस गल तो जाणू हाँ कि जोगी लोग जिहड़े ने, जिहड़े असल दे विच जोगी हुंदे हन जां हुंदे सन, उह गुफावां दे विच बैठ के तपस्या करदे सन, उस परमात्मा नाल प्रेम पाउण दी, उस परमात्मा दे नाल प्रीत जोड़न दी दे यतन करदे सन। पर गुरु जी कहिंदे कि इस गुफा में अखट भंडारा। इस गुफा भाव कि यह शरीर जो साडा है, इहदे अंदर आत्मक गुणा दे बेअंत खजाने हन जिहड़े कदे भी मुक्कण वाले नहीं ने। सानू किसी बाहरी गुफा दे विच जा के तपस्या करन दी लोड़ नहीं, सानू अपने ही शरीरक गुफा दे अंदर झाकण दी लोड़ है। तिस विच वसै हर अलख अपारा, जिहदे विच कि बेअंत परमात्मा दा वास है, जिहड़ा कि आपे गुप्त भी है ते आपे प्रगट भी है। किसी नूं उह गुप्त जाने के लुकिया होया नज़र आउंदा है, किसी नूं प्रतख नज़र आउंदा है। गुरशब्दी आप बंजावणिया, जिहड़े गुरु दे शब्दां दे विच चित जोड़दे हन, उह उस परमात्मा दे नाल प्रीत पा लैंदे हन। हउ वारी जियो वारी, अमृत नाम मन वसावणिया, अमृत नाम महारस मीठा, गुरमति अमृत प्यावणिया रहाओ। गुरु जी कहिंदे कि मैं उन्हां मनुखां तों कुरबान जांदा हाँ जिन्हां ने परमात्मा दा नाम रूपी अमृत अपने मन दे विच साया होया है। वह अमृत जिहड़ा कि महारस मीठा है, जो कि बहुत मिठा है, ते गुरमति अमृत प्यावणिया, ते जुड़ा कि गुरु दी मत दे उपर तुरिया ही पीता जा सकता है। होमै मार बजर कपाट खुलाया, नाम अमोलक गुर प्रसादी पाया, बिन शब्दा नाम ना पाए कोई, गुर किरपा मन वसावणिया। बजर कपाट हुंदा है बजरी वर्गे करड़े तख्ते जां दरवाजे। इत्थे फिजिकल दरवाजियां दी गल नहीं हो रही, इत्थे साडे दिमाग दे, साडे विचार मंडल दे दरवाजियां दी गल हो रही है, होमै दे दरवाजियां दी गल हो रही है। कि होमै मार बजर कपाट खुलाया, कि जिहड़े मनुख ने अपने अंदरों होमै मार के अपने विचार मंडल दे दरवाजे खोल ले, नाम अमोलक गुर प्रसादी पाया, उसने गुरु दी मत दे उपर तुर के परमात्मा दा अमुला नाम प्राप्त कर लिया। ते इह नाम गुरु दी कृपा दे नाल ही मन विच वसाया जा सकता है। गुरु दे शब्दां तो बिना इस नाम नू हासिल करना औखा है। गुर ज्ञान अंजन सच नेत्री पाया, अंतर चानण अग्ञान अंधेर गवाया, ज्योति जोत मिली मन मानिया, हर दर सोभा पावणिया। अंजन हुंदा है जी सुरमा। सो गुरु जी कहिंदे कि जिहड़े मनुख ने गुरु दा ज्ञान रूपी सुरमा अपनिया अखां दे विच पाया, अपनिया आत्मक अखां, अपनी आत्मा दीयां अखां दे विच पाया। हुण इत्थे इह नहीं है कि कोई गुरु है जिहदे कोले असीं जाइए ते उह सानूं सुरमा दे देवे ते असीं अपनिया अखां दे विचों सुरमा पा लईए तां सानूं कोई ज्ञान प्राप्त हो जाएगा, सानूं नाम अमृत मिल जाएगा। ਇੱਥੇ ਆਤਮਕ ਅੱਖਾਂ ਦੇ ਵਿੱਚ ਗੁਰੂ ਦਾ ਗਿਆਨ ਰੂਪੀ ਸੁਰਮਾ ਪਾਉਣ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਮਨੁੱਖ ਨੇ ਉਹ ਪਾ ਲਿਆ, ਉਹਦੇ ਅੰਤਰ ਚਾਨਣ ਅਗਿਆਨ ਅੰਧੇਰ ਗਵਾਇਆ, ਉਹਦੇ ਅੰਦਰ ਗਿਆਨ ਦਾ ਚਾਨਣ ਹੋ ਜਾਂਦਾ ਹੈ ਅਤੇ ਅਗਿਆਨਤਾ ਦਾ ਹਨੇਰਾ ਦੂਰ ਹੋ ਜਾਂਦਾ ਹੈ ਅਤੇ ਉਹਦੀ ਜੋਤ ਫਿਰ ਪਰਮਾਤਮਾ ਦੀ ਜੋਤ ਦੇ ਵਿੱਚ ਮਿਲ ਜਾਂਦੀ ਹੈ, ਉਹ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ। ਮਨ ਮਾਨਿਆ, ਉਹਦਾ ਮਨ ਜੋ ਹੈ ਪਰਮਾਤਮਾ ਦੀ ਯਾਦ ਦੇ ਵਿੱਚ, परमात्मा दे प्यार दे विच गिझ जांदा है ते ओह परमात्मा दे दर दे उपर शोभा खड़दा है। शरीरों भालण को बाहर जाए, नाम ना लहै बहुत बेगार दुख पाए, मनमुख अंधे सूझै नाही फिर घर आए, गुरमुख वथ पावणिया। गुरु जी कहिंदे कि जिहड़ा नाम अमृत सानू अपने शरीर दे अंदरों ही लभ सकदा है, शरीरों ਭਾਲਣ ਕੋ ਬਾਹਰ ਜਾਏ, ਉਹਨੂੰ ਭਾਲਣ ਦੇ ਲਈ ਜੇਕਰ ਅਸੀਂ ਜੰਗਲਾਂ ਦੇ ਵਿੱਚ, ਪਹਾੜਾਂ ਦੇ ਵਿੱਚ ਤੁਰੇ ਫਿਰਦੇ ਹਾਂ ਤਾਂ ਉੱਥੇ ਸਾਨੂੰ ਨਾਮ ਨਾ ਲਹੈ ਬਹੁਤ ਬੇਗਾਰ ਦੁੱਖ ਪਾਏ, ਕਿ ਉੱਥੇ ਸਾਨੂੰ ਉਹ ਨਾਮ ਤਾਂ ਨਹੀਂ ਲੱਭਦਾ, ਪਰ
ਅਸੀਂ ਵਿਗਾਰੀਆਂ ਦੇ ਵਾਂਗ ਦੁੱਖ ਬਹੁਤ ਭੋਗਦੇ ਹਾਂ। ਵਿਗਾਰੀ ਉਹ ਹੁੰਦਾ ਹੈ ਜਿਹੜਾ ਬਿਨਾਂ ਕਿਸੇ ਮਜ਼ਦੂਰੀ ਤੋਂ ਕੰਮ ਕਰਦਾ ਹੈ, ਜਿਸ ਨੂੰ ਧੱਕੇ ਦੇ ਨਾਲ ਕੰਮ ਕਰਵਾਇਆ ਜਾ ਰਿਹਾ, ਗੁਲਾਮ ਦੇ ਤੌਰ 'ਤੇ ਜਿਸ ਨੂੰ ਗੁਲਾਮ ਬਣਾ ਕੇ ਰੱਖਿਆ ਗਿਆ, ਉਹ ਤੋਂ ਕੰਮ ਕਰਵਾਇਆ ਜਾ ਰਿਹਾ। ਅਸੀਂ ਸੋਚ ਸਕਦੇ ਹਾਂ ਕਿ ਉਸ ਇਨਸਾਨ ਨੂੰ ਕਿੰਨੇ ਜ਼ਿਆਦਾ ਦੁੱਖ ਝੱਲਣੇ ਪੈਂਦੇ ਹੋਣਗੇ। ਸੋ ਉਹੀ ਗੁਰੂ ਜੀ ਕਹਿ ਰਹੇ ਨੇ ਕਿ ਜਿਹੜਾ ਮਨੁੱਖ ਆਪਣੇ ਸਰੀਰ ਦੇ ਅੰਦਰੋਂ ਲੱਭਣ ਦੀ ਬਜਾਏ ਜੰਗਲਾਂ ਪਹਾੜਾਂ ਦੇ ਵਿੱਚ ਨਾਮ ਲੱਭਣ ਜਾਂਦਾ ਹੈ, ਉਹ ਉਸ ਬਿਨਾਂ ਮਜ਼ਦੂਰੀ ਤੋਂ ਕੰਮ ਕਰਨ ਵਾਲੇ ਮਜ਼ਦੂਰ ਦੀ ਤਰ੍ਹਾਂ ਦੁੱਖ ਭੋਗਦਾ ਹੈ। ਪਰ ਫਿਰ ਵੀ ਜੋ ਮਨਮੁੱਖ ਅੰਧਾ ਹੈ, ਆਪਣੇ ਮਨ ਦੇ ਪਿੱਛੇ ਤੁਰਨ ਵਾਲਾ ਅੰਨਾ ਮਨੁੱਖ ਹੈ, ਉਸਨੂੰ ਇਸ ਗੱਲ ਦੀ ਸੋਝੀ ਨਹੀਂ ਪੈਂਦੀ। ਜੰਗਲਾਂ ਪਹਾੜਾਂ ਦੇ ਵਿੱਚ ਧੱਕੇ ਖਾ ਕੇ ਫਿਰ ਤੋਂ ਆਖਰ ਉਹ ਵਾਪਸ ਘਰ ਆ ਕੇ ਗੁਰੂ ਦੇ ਲੜ ਲੱਗ ਕੇ ਹੀ ਵੱਥ ਭਾਵ ਕਿ ਨਾਮ ਵਸਤੂ ਪ੍ਰਾਪਤ ਕਰਦਾ ਹੈ। ਗੁਰਪ੍ਰਸਾਦੀ ਸੱਚਾ ਹਰ ਪਾਏ, ਮਨ ਤਨ ਵੇਖੈ ਹਉਮੈ ਮੈਲ ਜਾਏ, ਬੈਸ ਸੁਥਾਨ ਸਦ ਹਰ ਗੁਣ ਗਾਵੈ ਸੱਚੇ ਸ਼ਬਦ ਸਮਾਵਣੇ। ਜਿਹੜੇ ਮਨੁੱਖ ਨੇ ਗੁਰੂ ਦੀ ਕਿਰਪਾ ਦੇ ਨਾਲ ਉਸ ਪਰਮਾਤਮਾ ਦੇ ਨਾਲ ਸਾਂਝ ਪਾ ਲਈ, ਉਹ ਆਪਣੇ ਮਨ ਅਤੇ ਆਪਣੇ ਤਨ ਦੇ ਅੰਦਰ ਹੀ ਉਸ ਪਰਮਾਤਮਾ ਨੂੰ ਵੇਖ ਲੈਂਦਾ ਹੈ, ਉਸ ਪਰਮਾਤਮਾ ਦੇ ਦਰਸ਼ਨ ਕਰ ਲੈਂਦਾ ਹੈ ਅਤੇ ਇਸ ਤਰ੍ਹਾਂ ਆਪਣੇ ਅੰਦਰੋਂ ਉਹ ਹਉਮੈ ਦੀ ਮੈਲ ਵੀ ਖਤਮ ਕਰ ਲੈਂਦਾ ਹੈ। ਅਤੇ ਫਿਰ ਉਹ ਬੈਸ ਸੁਥਾਨ ਭਾਵ ਕਿ ਇਸ ਤਰ੍ਹਾਂ ਆਪਣੇ ਅੰਦਰੋਂ ਜਦੋਂ ਉਸਨੇ ਹਉਮੈ ਦੀ ਮੈਲ ਖਤਮ ਕਰ ਲਈ ਤਾਂ ਉਹਦਾ ਜੋ ਹਿਰਦਾ ਹੈ ਉਹ ਸੁਥਾਨ ਬਣ ਗਿਆ, ਉਹ ਸ੍ਰੇਸ਼ਟ ਥਾਂ ਬਣ ਗਿਆ ਜਿੱਥੇ ਬੈਸ ਕੇ ਯਾਨੀ ਕਿ ਬੈਠ ਕੇ ਫਿਰ ਉਹ ਪਰਮਾਤਮਾ ਦੇ ਗੁਣ ਗਾਉਂਦਾ ਹੈ, ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਨੌ ਦਰ ਠਾਕੇ ਧਾਵਤ ਰਹਾਏ, ਦਸਮੈ ਨਿਜ ਘਰ ਵਾਸਾ ਪਾਏ, ਉੱਥੇ ਅਨਹਦ ਸ਼ਬਦ ਵਜੈ ਦਿਨ ਰਾਤੀ ਗੁਰਮਤੀ ਸ਼ਬਦ ਸੁਣਾਵਣਿਆ। ਜਿਸ ਮਨੁੱਖ ਨੇ ਆਪਣੇ ਨੌ ਦਰਵਾਜ਼ੇ ਭਾਵ ਕਿ ਆਪਣੇ ਸਰੀਰ ਦੇ ਜੋ ਨੌ ਦਰਵਾਜ਼ੇ ਹਨ, ਮੂੰਹ ਨੱਕ ਕੰਨ ਆਦਿਕ, ਜਿਹੜੇ ਮਨੁੱਖ ਨੇ ਆਪਣੇ ਇਹ ਨੌ ਦਰਵਾਜ਼ੇ ਜਿਹੜੇ ਨੇ ਉਹ ਵਿਕਾਰਾਂ ਵੱਲੋਂ ਬੰਦ ਕਰ ਲਏ, ਉਹਦਾ ਦਸਵਾਂ ਦਰਵਾਜ਼ਾ ਖੁੱਲ੍ਹ ਜਾਂਦਾ ਹੈ। ਦਸਵਾਂ ਦਰਵਾਜ਼ਾ ਵਿਚਾਰ ਮੰਡਲ ਦਾ ਖੁੱਲ੍ਹ ਜਾਂਦਾ ਹੈ, ਅਤੇ ਜਦੋਂ ਵਿਚਾਰ ਮੰਡਲ ਦਾ ਦਰਵਾਜ਼ਾ ਖੁੱਲ੍ਹ ਗਿਆ ਤਾਂ ਫਿਰ ਉਹਦੀ ਸੁਰਤ ਉੱਚੀ ਹੋ ਜਾਂਦੀ ਹੈ, ਉਹਦੀ ਸੋਚ ਉੱਚੀ ਹੋ ਜਾਂਦੀ ਹੈ, ਅਤੇ ਇਸ ਤਰ੍ਹਾਂ ਉਹ ਪਰਮਾਤਮਾ ਦੇ ਅਸਲ ਘਰ, ਆਪਣੇ ਅਸਲ ਘਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਨਿਵਾਸ ਪ੍ਰਾਪਤ ਕਰ ਲੈਂਦਾ ਹੈ। ਉਸ ਅਵਸਥਾ ਦੇ ਵਿੱਚ ਜਦੋਂ ਮਨੁੱਖ ਪਹੁੰਚ ਗਿਆ ਤਾਂ ਉਹਦੇ ਅੰਦਰ ਪਰਮਾਤਮਾ ਦੇ ਨਾਮ ਦੀ ਇੱਕ ਰਸ ਧੁਨੀ ਵੱਜਦੀ ਰਹਿੰਦੀ ਹੈ, ਅਤੇ ਇਸ ਤਰ੍ਹਾਂ ਫਿਰ ਉਹ ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਦੇ ਵਿੱਚ ਹੀ ਆਪਣਾ ਚਿੱਤ ਜੋੜੀ ਰੱਖਦਾ ਹੈ। ਬਿਨ ਸ਼ਬਦ ਹੈ ਅੰਤਰ ਅਨੇਰਾ, ਨਾ ਵਸਤ ਲਹੈ ਨਾ ਚੁੱਕੈ ਫੇਰਾ, ਸਤਿਗੁਰ ਹੱਥ ਕੁੰਜੀ ਹੋਰਤ ਦਰ ਖੁੱਲ੍ਹੈ, ਨਾ ਹੀ ਗੁਰਪੂਰੈ ਭਾਗ ਮਿਲਾਵਣਿਆ। ਗੁਰੂ ਦੇ ਸ਼ਬਦ ਤੋਂ ਬਿਨਾਂ ਮਨੁੱਖ ਦੇ ਅੰਦਰ ਮਾਇਆ ਦੇ ਮੋਹ ਦਾ ਅਤੇ ਹੋਰ ਸਾਰੇ ਵਿਕਾਰਾਂ ਦਾ ਹਨੇਰਾ ਛਾਇਆ ਰਹਿੰਦਾ ਹੈ, ਅਤੇ ਉਸ ਹਨੇਰੇ ਦੇ ਕਾਰਨ ਉਸਨੂੰ ਆਪਣੇ ਅੰਦਰੋਂ ਨਾ ਤਾਂ ਨਾਮ ਪਦਾਰਥ ਲੱਭਦਾ ਹੈ ਅਤੇ ਨਾ ਹੀ ਉਸਦਾ ਜਨਮ ਮਰਨ ਦਾ ਗੇੜ ਖਤਮ ਹੁੰਦਾ ਹੈ। ਜੋ ਸਾਡੇ ਵਿਚਾਰ ਮੰਡਲ ਦਾ ਦਰਵਾਜ਼ਾ ਹੈ ਉਹਦੀ ਕੁੰਜੀ ਗੁਰੂ ਦੇ ਹੱਥ 'ਚ ਹੈ, ਅਤੇ ਉਸ ਦਰਵਾਜ਼ੇ ਨੂੰ ਗੁਰੂ ਹੀ ਖੋਲ੍ਹ ਸਕਦਾ ਹੈ, ਹੋਰ ਕਿਸੇ ਵਸੀਲੇ ਨਾਲ ਸਾਡੇ ਵਿਚਾਰ ਮੰਡਲ ਦਾ ਉਹ ਦਰਵਾਜ਼ਾ ਨਹੀਂ ਖੁੱਲ੍ਹਦਾ, ਅਤੇ ਗੁਰੂ ਕਿਸੇ ਵੀ ਰੂਪ ਦੇ ਵਿੱਚ ਹੋ ਸਕਦਾ ਹੈ। ਗੁਰੂ ਕੋਈ ਇਨਸਾਨ ਵੀ ਹੋ ਸਕਦਾ ਹੈ, ਕੋਈ ਕਿਤਾਬ ਵੀ ਹੋ ਸਕਦੀ ਹੈ, ਕੋਈ ਪਰਿਸਥਿਤੀ ਵੀ ਹੋ ਸਕਦੀ ਹੈ ਜਿਸ ਨੇ ਤੁਹਾਨੂੰ ਕੁਝ ਸਿਖਾਇਆ ਹੋਵੇ। ਸੋ ਸਾਡੇ ਵਿਚਾਰ ਮੰਡਲ ਦੀ ਜੋ ਕੁੰਜੀ ਹੈ ਉਹ ਗੁਰੂ ਹੱਥ ਹੈ, ਗੁਰੂ ਹੀ ਉਸਨੂੰ ਖੋਲ੍ਹ ਸਕਦਾ ਹੈ, ਪਰ ਗੁਰੂ ਵੀ ਵੱਡੀ ਕਿਸਮਤ ਦੇ ਨਾਲ ਹੀ ਮਿਲਦਾ ਹੈ। ਗੁਪਤ ਪ੍ਰਗਟ ਤੂੰ ਸਭਨੀ ਥਾਈ, ਗੁਰਪ੍ਰਸਾਦੀ ਮਿਲ ਸੋਝੀ ਪਾਈ, ਨਾਨਕ ਨਾਮ ਸਲਾਹੇ ਸਦਾ ਤੂੰ ਗੁਰਮੁਖ ਮਨ ਵਸਾਵਣਿਆ। ਉਹ ਪਰਮਾਤਮਾ ਗੁਪਤ ਰੂਪ ਵਿੱਚ ਵੀ ਅਤੇ ਪ੍ਰਗਟ ਰੂਪ ਵਿੱਚ ਵੀ ਹਰ ਥਾਂ ਮੌਜੂਦ ਹੈ, ਪਰ ਇਸ ਗੱਲ ਦੀ ਸੋਝੀ, ਇਸ ਗੱਲ ਦੀ ਸਮਝ ਗੁਰੂ ਦੇ ਸ਼ਬਦਾਂ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਹੀ ਪੈਂਦੀ ਹੈ। ਹੇ ਨਾਨਕ, ਤੂੰ ਗੁਰੂ ਦੀ ਸ਼ਰਨ ਪੈ ਕੇ ਸਦਾ ਪਰਮਾਤਮਾ ਦੇ ਨਾਮ ਦੀ ਸਿਫਤ ਸਲਾਹ ਕਰਦਾ ਰਹਿ। ਗੁਰੂ ਦੇ ਸਨਮੁਖ ਰਹਿਣ ਵਾਲਾ ਮਨੁੱਖ ਪ੍ਰਭੂ ਦੇ ਨਾਮ ਨੂੰ ਆਪਣੇ ਮਨ ਵਿੱਚ ਵਸਾ ਲੈਂਦਾ ਹੈ। ਇਸ ਅੰਗ ਦੀ ਬਾਣੀ ਤੋਂ ਅਸੀਂ ਇਹ ਸਿੱਖਦੇ ਹਾਂ ਕਿ ਜੋ ਕੁਝ ਵੀ ਹੈ ਸਾਡੇ ਅੰਦਰ ਹੀ ਹੈ, ਪਰਮਾਤਮਾ ਦਾ ਨਾਮ ਵੀ ਸਾਡੇ ਅੰਦਰ ਹੀ ਹੈ, ਹਨੇਰਾ ਵੀ ਸਾਡੇ ਅੰਦਰ ਹੀ ਹੈ, ਅਤੇ ਪਰਮਾਤਮਾ ਦੇ ਨਾਮ ਨੂੰ ਲੱਭਣ ਅਤੇ ਉਸ ਵਿਕਾਰਾਂ ਦੇ ਹਨੇਰੇ ਨੂੰ ਦੂਰ ਕਰਨ ਦੇ ਵਿੱਚ ਗੁਰੂ ਦੀ ਇੱਕ ਬਹੁਤ ਵੱਡੀ ਮਹੱਤਤਾ ਹੈ। ਸਾਡੇ ਨੌ ਦਰਵਾਜ਼ਿਆਂ ਨੂੰ ਵਿਕਾਰਾਂ ਵੱਲੋਂ ਬੰਦ ਕਰਨ, ਸਾਡੇ ਧਾਵਤ ਹੋਏ ਮਨ ਨੂੰ, ਵਿਕਾਰਾਂ ਵੱਲ ਨੂੰ ਭਟਕਦੇ ਹੋਏ ਮਨ ਨੂੰ ਕਾਬੂ ਕਰਨ ਦੇ ਵਿੱਚ ਅਤੇ ਸਾਡੇ ਵਿਚਾਰ ਮੰਡਲ ਨੂੰ ਖੋਲ੍ਹਣ ਦੇ ਲਈ ਗੁਰੂ ਦਾ ਬਹੁਤ ਵੱਡਾ ਹੱਥ ਹੈ। ਸਾਡੇ ਵਿਚਾਰ ਮੰਡਲ ਦੀ ਕੁੰਜੀ ਜੋ ਹੈ ਉਹ ਗੁਰੂ ਕੋਲ ਹੈ। ਸੋ ਆਓ ਅਸੀਂ ਗੁਰੂ ਦੇ ਲੜ ਲੱਗੀਏ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਸਾਡੇ ਕੋਲ ਇਲਾਹੀ ਗੁਰੂ ਮੌਜੂਦ ਹੈ,
सानू किसी फिजिकल गुरु वल जाण दी लोड़ नहीं है। सो इसे मैसेज दे नाल ही आपां फतेह बुलाउंदे हां जी। वाहिगुरु जी का खालसा, वाहिगुरु जी की फतेह।